दिन टलदे नू जद भी कम तो आवा मैं खंभ सोच दे ला के पिंड मुड़ जावा मैं। सत श्री अकाल आदाब ते नमस्कार है जी। ग्लोबल पंजाब टीवी वेख रहे सारे दर्शकों का मैं सलोनी सरीन दिलों स्वागत करती हाँ जी थोड़े फेवरेट शो गल्ला विद गुलाबो दे विच। गल्ला विद गुलाबो जी गल्ला करनिया ने अज आपा केड़ा टॉपिक है जी पूछ लो मैं दस दिनी हाँ। अज का टॉपिक ये आ भी जदों इंडियंस या पंजाबी आप अब्रॉड जाने या फिर जेडे एन आर आईज़ ने बाहरों जो इंडिया आते हैं तो की मिस करते हैं। हुण वेख लो जो तुसी पंजाब तो जाते होने तां भी कुछ ना कुछ मिस करते होने हो इदां दी कई चीज़ें ऐसियां जिहड़ियां तुसी बहुत मिस करते होने हो शुरू शुरू जो पहुँचते हो उत्थे ते जदों उत्थे तुसी 20-25 साल ला के फिर जो वापस इंडिया आते हो फिर उत्थे दा की तुसी मिस करते हो। अज तुसी फोन करना आया फटाफट फोन चको कॉल करनी है जी 3472521232 ते गुलाबो नूं दसना आया भी तुसी कीहड़ियां कीहड़ियां चीज़ां मिस करते हो। हुण वेखो आप दूजे शहर चल जाइए तो इन्ना कुछ मिस करीदा या तुझे तुसी तो दूजे मुल्क गए हुए हो जी दूजे मुल्क जाके कि कुछ मिस करते हैं। जिदा हूँ इतों शुरू शुरू आप जाइए तो की होंगे या सानू लगता है भी ओहो उदा का माहौल नहीं हैगा पंजाब वर्गा माहौल नहीं हैगा मक्की दी रोटी नहीं हैगी जी सरसों का साग नहीं हैगा इदा ही लगता ना। फिर जाके तो चलो बना लीदा आ फिर सोचीदा यार इतने आप काम करना पैदा उतने तो बड़े ऑर्डर दे दिए से फिर जो चाहता फिर लगता यार इतने ट्रैफिक ट्रैफिक नहीं हैगा इंडिया च ट्रैफिक जड़ा ना रौनक लगे रहती है बंदा गड्डी चलांदा बंदा इधर उधर वेखता रहिंदा रौनक होंदियां ने उत्थे ट्रैफिक ही नहीं हैगा बंदा सोचता यार की फायदा बोरिंग जिहा हैगा है ना। सिस्टम जड़ा उत्थे दा शुरू शुरू जो आप जाने ना उत्थे दा सिस्टम जड़ा अडोप्ट करना बहुत औखा हो जाता है। जे आप कल्ले गए हाँ तो शुरू शुरू जो जाने तो मोम डैड नू बहुत मिस करते हैं जो घर की पकी हुई रोटी नहीं मिलती तो मोम नू मिस करीदा आ जदों पैसे मुक जाते तो डैड नू मिस करीदा आ तो जदों जदों आप अपने व्याह शादियों जाइए तो रिलेटिव्स नू मिस करीदा आ। पर हुण वारी थोड़ी मैं तो किन्ना बोलिया कॉलर नू पुछदे आ हैलो हैलो सत श्री अकाल सत श्री अकाल जी थोड़ा जा उच्ची बोल लो प्लीज हेलो हाँ जी सत श्री अकाल कौन बोल दे सत श्री अकाल जी मैं रिक्की बोल रहा नमस्कार जी की कहना चाहोगे कहना चाहूंगी जी थोड़ा स्वागत है क्लब दे विच जी मेरा स्वागत है मैं थोड़ा स्वागत करना शो लेके शो साडे वास्ते शो लेके आए मतलब थोड़ा स्वागत है ए शो थोड़ा हैगा जी इससे करके थोड़े लिए टॉपिक चक्के दे हैं जेडे तुसी सानू मेल करके भेज दियो भी ए टॉपिक चको असी ओरे ते ही थोड़े नाल गल्ला करदे हैं जी। हाँ जी थैंक यू है जी वधिया तुसी नवे नवे टॉपिक लेके आंदे हो बिल्कुल ते तुसी कित्थों बोल रहे हो मैं अमेरिका तो जी। अच्छा ते अमेरिका जदों किन्ने साल हो गए थानू गया नू इत्थे जी 10 साल हो गए जी। अच्छा अच्छा हुण तां काफी समा हो गया जदों शुरू शुरू च तुसी इंडिया छड़ के पंजाब छड़ के गए सीगे फिर की मिस करदे सी शुरू शुरू च जाके भी पंजाब च ए सीगा पंजाब च ओ सीगा ਪੰਜਾਬ ਤੇ ਜੀ ਆਪਣੇ ਘਰ ਦੀ ਰੋਟੀ ਵੀ ਮਿਸ ਕਰਦੇ ਸੀ ਜ਼ਿਆਦਾ ਕਰ ਆਪਣੇ ਪੰਜਾਬ ਨੂੰ ਘਰ ਦੀ ਰੋਟੀ ਦਾ ਹੀ ਰੋਲ ਆਇਆ ਬਾਹਰ ਜਾ ਕੇ ਸਭ ਤੋਂ ਜ਼ਿਆਦਾ। ਹਾਂਜੀ ਹੋਰ ਹੋਰ ਆਪਣੇ ਘਰਦਿਆਂ ਨੂੰ ਮਿਸ ਕਰੀਦਾ ਸੀਗਾ ਇੱਥੇ ਆ ਕੇ ਬਾਹਰ ਤਾਂ ਕੰਮ ਹੀ ਕਰਨਾ ਪੈਂਦਾ ਤਾਂ ਜਾ ਕੇ ਪੈਸੇ ਮਿਲਦੇ ਨੇ। ਹਾਂ ਅੱਛਾ ਮਤਲਬ ਘਰ ਦੇ ਕੰਮ ਕਰਨੇ ਪੈਂਦੇ ਆ ਤੇ ਫਿਰ ਮੰਮੀ ਦੀ ਯਾਦ ਆ ਜਾਂਦੀ ਤੁਹਾਨੂੰ ਹੈ। ਹਾਂਜੀ ਮੰਮੀ ਨੂੰ ਤਾਂ ਯਾਦ ਕਰਨਾ ਹੀ ਪੈਂਦਾ ਹੈ ਤਾਂ ਹੀ ਰੋਟੀ ਮਿਲਦੀ ਸੀ ਹੁਣ ਆਪ ਬਣਾ ਕੇ ਖਾ ਲੈਂਦੇ ਹੁਣ ਹੁਣ ਤਾਂ ਹੱਥ ਪੈ ਗਈ ਹੋਣੀ ਆ। ਹਾਂਜੀ ਹਾਂਜੀ ਹੁਣ ਤਾਂ ਆਪੇ ਬਣਾਵਾਂਗੇ ਤੇ ਆਪੇ ਖਾਵਾਂਗੇ ਆਪੇ ਖਾਵਾਂਗੇ। ਅੱਛਾ ਬਾਹਰ ਜਦੋਂ ਸੜਕਾਂ ਤੇ ਨਿਕਲੀਦਾ ਆ ਤਾਂ ਇੰਡੀਆ ਦੀ ਸੜਕਾਂ ਨੂੰ ਮਿਸ ਕਰੀਦਾ ਆ। ਬਿਲਕੁਲ ਮਿਸ ਕਰੀਦਾ ਬਾਹਰ ਜਿਵੇਂ ਆਪਣੇ ਪੰਜਾਬ ਦੇ ਵਿੱਚ ਦੁਕਾਨਾਂ ਲੱਗੀਆਂ ਹੁੰਦੀਆਂ ਸੀ ਮਾਰਕੀਟ ਦੇ ਵਿੱਚ ਖਾ ਖੂ ਲਈਦੇ ਸੀ ਰੇੜੀਆਂ ਦੇ ਜੋ ਜੀ ਦਿਲ ਕਰੇ ਇੱਥੇ ਇਹੋ ਜਿਹਾ ਕੁਛ ਨਹੀਂ ਹੈਗਾ ਇੱਥੇ ਸਟਰੀਟ ਫੂਡ ਮਿਸ ਕਰਦੇ ਹੋ ਬਰਗਰ ਸ਼ਰਗਰ ਖਾ ਕੇ ਟਾਈਮ ਪਾਸ ਕਰੀ ਜਾਂਦੇ ਹੋ। ਬਿਲਕੁਲ ਕਰੀ ਜਾਂਦੇ ਆ ਜੀ ਨੌਨ ਵੇਜ ਜੀ ਜ਼ਿਆਦਾ ਠੀਕ ਹੈ ਜੀ ਠੀਕ ਹੈ ਥੈਂਕ ਯੂ ਸੋ ਮਚ ਜੀ ਤੁਸੀਂ ਆਪਣਾ ਇੰਨੇ ਸਾਰੀ ਚੀਜ਼ਾਂ ਦੱਸੀ ਜਿਹੜੀ ਤੁਸੀਂ ਮਿਸ ਕਰਦੇ ਹੋ ਪਰ ਮਿਸ ਨਾ ਕਰੋ ਤੁਸੀਂ ਆ ਜਾਓ ਪੰਜਾਬ ਇੱਕ ਗੇੜਾ ਮਾਰ ਜਾਓ। ਅਗਲੇ ਕਾਲਰ ਨੂੰ ਪੁੱਛਦੇ ਹਾਂ ਜੀ ਉਹ ਕੀ ਕਹਿਣਾ ਚਾਹੁੰਦੇ ਨੇ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ? ਮੈਂ ਜਸਵੀਰ ਸਿੰਘ ਸੰਧੂ ਬੋਲਦਾ ਜੀ USA ਤੋਂ। ਓਕੇ USA ਤੋਂ ਤੇ ਕੀ ਨਾਂ ਤੁਹਾਡਾ ਦੱਸਿਆ ਤੁਸੀਂ? ਜਸਵੀਰ ਸਿੰਘ ਸੰਧੂ। ਜਸਵੀਰ ਜੀ ਜਦੋਂ ਤੁਸੀਂ ਇੰਡੀਆ ਤੋਂ ਗਏ ਸੀਗੇ ਉੱਥੇ
ਹਾਂਜੀ ਅਬਰੋਡ ਤਾਂ ਕੀ ਕੀ ਮਿਸ ਕਰਦੇ ਸੀ? ਅਸੀਂ ਜਦੋਂ ਇੰਡੀਆ ਤੋਂ ਗਏ ਸੀਗੇ ਜੀ, ਅਸੀਂ ਤਾਂ ਪਰਿਵਾਰ ਨੂੰ ਬਹੁਤ ਮਿਸ ਕਰਦੇ ਸੀ, ਭੈਣ ਭਰਾਵਾਂ ਨੂੰ ਬਹੁਤ ਮਿਸ ਕਰਦੇ ਸੀ, ਰਿਸ਼ਤੇਦਾਰਾਂ ਨੂੰ ਬਹੁਤ ਮਿਸ ਕਰਦੇ ਸੀਗੇ। ਓਕੇ, ਪਰਿਵਾਰ ਨੂੰ, ਫੈਮਿਲੀ ਨੂੰ, ਘਰਦਿਆਂ ਨੂੰ ਬਹੁਤ ਮਿਸ ਕਰਦੇ ਸੀਗੇ। ਹਾਂਜੀ ਹਾਂਜੀ, ਓਕੇ ਠੀਕ ਹੈ ਜੀ। ਤੇ ਹੁਣ ਹੁਣ ਤਾਂ ਠੀਕ ਹੈ? ਓਕੇ ਜੀ, ਹਾਂਜੀ ਆਜੀ, ਹੁਣ ਤਾਂ 40 ਸਾਲ ਹੋ ਗਏ ਜੀ ਬਾਹਰ ਆਇਆ ਨੂੰ, ਹੁਣ ਤਾਂ ਸਭ ਕੁਝ ਠੀਕ ਹੈ ਜੀ, ਨੋਰਮਲ। ਹੁਣ ਤਾਂ ਠੀਕ ਹੋ ਹੀ ਗਿਆ ਹੋਣਾ, 40 ਸਾਲ ਹੋ ਗਏ। ਥੈਂਕ ਯੂ ਸੋ ਮਚ ਜੀ। ਅਗਲੇ ਕਾਲਰ ਨੂੰ ਪੁੱਛ ਲਈਏ ਜੀ, ਉਹ ਕੀ ਮਿਸ ਕਰਦੇ ਨੇ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਗੁਲਾਬੋ ਜੀ। ਕੌਣ ਬੋਲਦੇ? ਮੈਂ ਸੁਰਿੰਦਰ ਸਿੰਘ ਬੋਲਦਾ ਜੀ। ਓਕੇ, ਕਿੱਥੋਂ ਬੋਲਦੇ ਹੋ? ਟ੍ਰੇਸੀ, ਕੈਲੀਫੋਰਨੀਆ ਤੋਂ ਜੀ। ਓਕੇ, ਕੈਲੀਫੋਰਨੀਆ ਤੋਂ। ਤੇ ਇੰਡੀਆ 'ਚ ਕਿੱਥੇ ਰਹਿੰਦੇ ਸੀਗੇ? ਇੰਡੀਆ ਸਾਡਾ ਹੈਗਾ ਜੀ ਨਵਾਂ ਸ਼ਹਿਰ ਜ਼ਿਲ੍ਹਾ ਤੇ ਬੰਗਾ ਤਹਿਸੀਲ ਮਕੰਦਪੁਰ ਪਿੰਡ ਜੀ। ਅੰਕਲ ਤੁਸੀਂ ਤਾਂ ਪੂਰਾ ਐਡਰੈਸ ਦੱਸਤਾ ਆਪਣਾ। ਅੱਛਾ, ਤੁਹਾਨੂੰ ਗਿਆਨ ਨੂੰ ਕਿੰਨੇ ਸਾਲ ਹੋ ਗਏ ਨੇ? ਮੈਂ ਹੁਣ ਤਾਂ ਪਿਛਲੇ ਸਾਲ ਹੀ ਹੋ ਕੇ ਆਇਆ ਜੀ, ਹਜੇ ਮੈਨੂੰ 9 ਮਹੀਨੇ ਅਟਕੇ ਹੋਏ ਆ ਜੀ। ਅੱਛਾ, ਗੇੜਾ ਮਾਰ ਕੇ ਗਏ ਹੋ ਤੁਸੀਂ? ਹਾਂਜੀ, ਗੇੜਾ ਮਾਰ ਗਏ। ਤੁਸੀਂ ਪੰਜਾਬ ਇੰਡੀਆ ਤੋਂ ਬੋਲਦੇ ਆ ਜੀ? ਹਾਂਜੀ, ਇੰਡੀਆ ਤੋਂ ਬੋਲਦੇ ਆ ਤੁਸੀਂ? ਮੈਂ ਕਿਉਂ ਦੱਸਾਂ? ਅੱਛਾ ਜੀ, ਜੇ ਤੁਸੀਂ ਅਮਰੀਕਾ ਬੈਠੋ ਮੈਂ ਕਹਿਣਾ ਤੁਸੀਂ ਅਮਰੀਕਾ ਤੋਂ ਬੋਲ ਰਹੀ ਆ, ਜੇ ਤੁਸੀਂ ਕੈਨੇਡਾ ਬੈਠੋ ਮੈਂ ਕਹਿਣਾ ਕੈਨੇਡਾ ਤੋਂ ਬੋਲ ਰਹੀ ਆ। ਠੀਕ ਹੈ ਜੀ, ਠੀਕ ਹੈ ਜੀ, ਸਾਰੇ ਮੁਲਕ ਤੁਹਾਡੀ ਆ ਜੀ, ਜਿੱਥੋਂ ਮਰਜ਼ੀ ਬੋਲੋ ਜੀ, ਨਾਲੇ ਸਾਰੇ ਪੰਜਾਬੀ ਸਾਰੇ ਪਾਸੇ ਤਾਂ ਪੰਜਾਬੀ ਨੇ। ਬਿਲਕੁਲ, ਤੁਹਾਡੇ ਸਾਰੇ ਮੁਲਕ ਹੈ ਜੀ, ਜਿੱਥੇ ਮਰਜ਼ੀ ਤੁਸੀਂ ਬੋਲੋ, ਜਿੱਥੇ ਤੁਸੀਂ ਪੰਜਾਬ ਦੀ ਧੀ ਆ, ਜਿੱਥੋਂ ਮਰਜ਼ੀ ਬੋਲ ਸਕਦੀ ਆ। ਅੱਛਾ ਦੱਸੋ, ਜਦੋਂ ਤੁਸੀਂ ਇੰਡੀਆ ਆਉਂਦੇ ਹੋ ਤੇ ਉੱਥੇ ਦਾ ਕੁਝ ਮਿਸ ਕਰਦੇ ਹੋ? ਮਿਸ ਤਾਂ ਸਭ ਕੁਝ ਹੀ ਕਰਦੇ ਆ ਜੀ, ਪਰ ਹੁਣ ਛੱਡ ਕੇ ਆ ਗਏ ਇੱਧਰ, ਕੀ ਕਰੀਏ। ਤੇ ਜਦੋਂ ਉੱਥੋਂ ਵਾਪਸ ਆਉਂਦੇ ਹੋ ਉਦੋਂ ਉੱਥੇ ਦਾ ਵੀ ਤਾਂ ਮਿਸ ਕਰਦੇ ਹੋਣੇ ਕੁਝ? ਉੱਥੋਂ ਰੋਂਦੇ ਆਈਦਾ ਜੀ, ਇੱਥੋਂ ਹੱਸਦੇ ਆ, ਜੇ ਉੱਥੋਂ ਆਈਦਾ ਉੱਥੋਂ ਫਿਰ ਰੋਂਦੇ ਆਈਦਾ ਜੀ। ਰੋਣਾ ਨਹੀਂ ਹੈ ਜੀ, ਜਿੱਦਾਂ ਦੇ ਮੁਲਕ 'ਚ ਜਾਓ ਉਦਾਂ ਦਾ ਮਾਹੌਲ ਤੁਸੀਂ ਅਪਣਾ ਲੈਣਾ, ਹੈ ਨਾ? ਹਾਂ ਬਿਲਕੁਲ ਬਿਲਕੁਲ। ਤੇ ਅਗਲੇ ਕਾਲਰ ਨੂੰ ਪੁੱਛ ਲੈਂਦੇ ਹਾਂ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਅਗਲੇ ਕਾਲਰ ਨੂੰ ਪੁੱਛਦੇ ਹਾਂ ਵੀ ਉਹ ਬਾਹਰ ਜਾ ਕੇ ਮਿਸ ਕਰਦੇ ਨੇ ਜਾਂ ਇੰਡੀਆ ਆ ਕੇ ਕੀ ਮਿਸ ਕਰਦੇ ਨੇ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਪਾਲ ਸਿੰਘਾ ਬੋਲਦਾ ਜੀ, ਆਇਓ ਅਮਰੀਕਾ ਤੋਂ। ਓਕੇ, ਕੀ ਕਹਿਣਾ ਚਾਹੋਗੇ? ਮੈਂ ਕੌਣ ਜੀ, ਆਪਣਾ ਇੰਡੀਆ ਨੂੰ ਬਹੁਤ ਮਿਸ ਕਰ ਰਿਹਾ ਜੀ, ਜਿੱਦਾਂ ਗੱਲੇ ਹੀ ਕਰਦੇ ਹਾਂ ਇੰਡੀਆ 'ਚ, ਜਦੋਂ ਦੇ ਆਏ ਗਏ ਹੀ ਨਹੀਂ। ਜਦੋਂ ਦੇ ਇੰਡੀਆ ਤੋਂ ਤੁਸੀਂ ਇੰਡੀਆ ਵਾਪਸ ਨਹੀਂ ਆਏ? ਨਾ ਜੀ। ਫਿਰ ਤਾਂ ਬਹੁਤ ਮਿਸ ਕਰਦੇ ਹੋਣੇ ਹੋ। ਬਹੁਤ ਜੀ, ਟੋਟਲੀ ਬਦਲ ਗਿਆ, ਬਸ ਮੂਵੀਆਂ 'ਚ ਹੀ ਦੇਖੀਦਾ ਜੀ। ਤੇ ਕਿੰਨੇ ਸਾਲ ਹੋ ਗਏ ਗਿਆ ਨੂੰ? 25 ਸਾਲ ਹੋ ਗਏ ਜੀ। 25 ਸਾਲ ਟਾਈਮ ਨਹੀਂ ਮਿਲਿਆ? ਨਾ ਜੀ। ਤਾਂ ਕੀ ਮਿਸ ਕੀਤਾ ਜਦੋਂ ਤੁਸੀਂ ਸ਼ੁਰੂ ਸ਼ੁਰੂ 'ਚ ਗਏ ਸੀਗੇ? ਉਦੋਂ ਬੰਦਾ ਬਹੁਤ ਮਿਸ ਕਰਦਾ ਆ, ਹੈ ਨਾ, ਆਪਣੇ ਘਰਦਿਆਂ ਨੂੰ, ਆਪਣੇ ਪਰਿਵਾਰ ਨੂੰ, ਸਿਸਟਮ ਨੂੰ। ਇਹ ਜਿੱਦਾਂ ਕਿ ਆਪਾਂ ਪਰਿਵਾਰ ਤਾਂ ਕਹਿ ਲਓ ਵੀ ਪਰਿਵਾਰ ਨੂੰ ਤਾਂ ਮਿਸ ਕਰਦਾ ਹੀ ਕਹਿੰਦਾ, ਸਭ ਕੁਛ ਹੀ ਮਿਸ ਕਰਦੇ ਹਾਂ ਜੀ। ਇੱਥੇ ਆਣ ਕੇ ਪਹਿਲੀ ਗੱਲ ਦਾਲ ਹੀ ਨਹੀਂ ਸਵਾਦ ਲੱਗਦੀ, ਚਾਹੇ ਮਦਰਾ ਦੀ ਬਣਾ ਲਓ ਉਹ ਵੀ ਨਹੀਂ ਸਵਾਦ ਲੱਗਦੀ ਜੀ। ਦਾਲ ਵੀ ਨਹੀਂ ਸਵਾਦ ਲੱਗਦੀ ਹੋਰ? ਹੋਰ ਬਸ ਆਹੀ ਹੈ ਜੀ, ਆਪਣਾ ਜਾਣੀ ਕਿ ਇੰਡੀਆ ਵਧੀਆ ਆ, ਸਕੂਲ ਜਾਣ ਵੇਲੇ ਬਹਾਨੇ, ਕੰਮ ਜਾਣ ਵੇਲੇ ਬਹਾਨੇ ਮਾਰ ਦਿੰਦੇ ਨੇ, ਜਾਂ ਫਿਰ ਕਈ ਵਾਰ ਸੱਚੀ ਬੰਦਾ ਬਿਮਾਰ ਹੁੰਦਾ ਤੇ ਕਹਿ ਦਿੰਦਾ ਮੈਂ ਨਹੀਂ ਜਾਣਾ। ਪਰ ਉੱਥੇ ਕੀ ਹੈ, ਉੱਥੇ ਤੁਸੀਂ ਬਾਹਰਲੇ ਮੁਲਕ ਗਏ, ਉੱਥੇ ਕਮਾਈਆਂ ਕਰਨੀਆਂ ਹੀ ਪੈਣੀਆਂ, ਜਾਣਾ ਹੀ ਪੈਣਾ। ਜਾਣਾ ਹੀ ਪੈਣਾ, ਨਹੀਂ ਜੇ ਨਾ ਜਾਊਂਗੇ ਤਾਂ ਮੋਰੇ ਬਿੱਲ ਕੱਢ ਜਾਂਦੇ ਆ, ਬਿੱਲ ਚੜ ਜਾਂਦੇ ਨੇ ਸਿਰ ਤੇ, ਉਹ ਵੀ ਔਖਾ ਆ। ਹਾਂਜੀ ਹਾਂਜੀ, ਪੰਜਾਬ ਦੀ ਯਾਦ ਜ਼ਰੂਰ ਦਵਾਈਏ। ਮੈਂ ਜੀ ਪ੍ਰੋਗਰਾਮ ਦੇਖਦਾ ਪਹਿਲਾਂ ਬੜੇ ਚਿਰ ਤੋਂ ਸੀਗਾ, ਪਰ ਪਹਿਲੀ ਵਾਰੀ ਕਾਲ ਕੀਤੀ। ਤੁਸੀਂ ਰੋਜ਼ ਫੋਨ ਕਰਨਾ ਹੁਣ, ਠੀਕ ਹੈ ਜੀ? ਥੈਂਕ ਯੂ ਸੋ ਮਚ ਜੀ, ਥੈਂਕ ਯੂ ਸੋ ਮਚ। ਅਗਲੇ ਕਾਲਰ ਨੂੰ ਪੁੱਛ ਲੈਂਦੇ ਹਾਂ ਜੀ, ਮਿਸ ਮਿਸ ਕੀ ਕਰ ਰਹੇ ਨੇ? ਹੈਲੋ, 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 ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ? ਮੈਂ ਰਾਜ। ਅੱਛਾ ਸਰ, ਕਿੱਥੋਂ ਬੋਲ ਰਹੇ ਹੋ? ਮੈਂ ਨਿਊਯਾਰਕ ਤੋਂ। ਅੱਛਾ, ਨਿਊਯਾਰਕ ਤੋਂ। ਤੇ ਇੰਡੀਆ ਮਿਸ ਕਰਦੇ ਹੋ? ਇੰਡੀਆ ਨੂੰ
ਹਾਂ ਕੰਮ ਇਸ ਕਰ ਰਹੀ ਹਾਂ। ਓਕੇ ਕਿੰਨੇ ਸਾਲ ਹੋਏ ਤੁਹਾਨੂੰ ਉੱਥੇ ਨੂੰ ਗਏ? ਮੈਨੂੰ 32 ਸਾਲ ਹੋ ਗਏ। 32 ਸਾਲ ਹੋ ਗਏ। ਹੁਣ ਤਾਂ ਤੁਸੀਂ ਜਦੋਂ ਇੱਧਰ ਆਉਂਦੇ ਹੋਣੇ ਨਾ ਪੰਜਾਬ, ਫਿਰ ਬਾਹਰਲੇ ਮੁਲਕ ਨੂੰ ਮਿਸ ਕਰਦੇ ਹੋਣੇ ਹੋ। ਹਾਂਜੀ ਹਾਂਜੀ। ਹੈਨਾ ਇੱਧਰ ਕਿੱਧਰ ਹੈ ਘਰ ਤੁਹਾਡਾ ਇੰਡੀਆ 'ਚ, ਪੰਜਾਬ 'ਚ? ਦਿੱਲੀ ਹੈ, ਦਿੱਲੀ। ਦਿੱਲੀ 'ਚ ਹੈ। ਅਤੇ ਜਦੋਂ ਤੁਸੀਂ ਬਾਹਰੋਂ ਆਉਂਦੇ ਹੋ ਤੁਹਾਨੂੰ ਕੀ ਲੱਗਦਾ ਆ ਵੀ ਦਿੱਲੀ 'ਚ ਕੀ ਨਹੀਂ ਇੱਦਾਂ ਦਾ ਹੈਗਾ ਜਿਹੜਾ ਤੁਸੀਂ ਉੱਥੋਂ ਦੀ ਮਿਸ ਕਰਦੇ ਹੋ, ਵੀ ਬਾਹਰ ਤਾਂ ਇੱਦਾਂ ਸੀਗਾ ਵਧੀਆ ਸੀਗਾ? ਟੀਵੀ ਦੀ ਆਵਾਜ਼ ਘੱਟ ਕਰੋ ਥੋੜ੍ਹੀ, ਤਾਂ ਹੀ ਤੁਹਾਨੂੰ ਸਮਝ ਲੱਗੂਗੀ ਮੈਂ ਕੀ ਕਹਿੰਦੀ ਪਈ ਹਾਂ। ਤੁਸੀਂ ਚੰਗੇ ਬਾਤਾਂ ਸੋਹਣੇ ਲੱਗਦੇ ਤੁਸੀਂ। ਹਾਂਜੀ ਹਾਂਜੀ, ਥੈਂਕ ਯੂ ਸੋ ਮਚ ਜੀ, ਥੈਂਕ ਯੂ ਸੋ ਮਚ। ਇਹਨਾਂ ਨੇ ਮੇਰੀ ਤਾਰੀਫ ਕਰਨ ਲਈ ਮੈਨੂੰ ਫੋਨ ਕੀਤਾ ਸੀਗਾ, ਕਹਿੰਦੇ ਮੈਂ ਬਹੁਤ ਸੋਹਣੀ ਲੱਗਦੀ ਪਈ ਹਾਂ। ਮੈਂ ਕਿਹਾ ਚਲੋ ਚੰਗਾ ਹੋਇਆ, ਅੱਜ ਕਿਸੇ ਨੇ ਤਾਂ ਕਿਹਾ। ਅਗਲੇ ਕਾਲਰ ਨੂੰ ਪੁੱਛਦੇ ਆ ਜੀ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਰੀਨ ਜੀ ਗੁਲਾਬੋ ਜੀ ਨਮਸਕਾਰ, ਜੁਗਰਾਜ ਗੱਲ ਬੋਲਦਾ ਪੱਤਰਕਾਰ ਜੀ। ਅਰੇ ਵਾਹ ਜੀ ਵਾਹ, ਤੁਹਾਡਾ ਸਵਾਗਤ ਹੈ ਜੀ ਸਾਡੇ ਸ਼ੋਅ ਦੇ ਵਿੱਚ। ਅੱਜ ਦਾ ਟੌਪਿਕ ਪਤਾ ਹੈ ਨਾ? ਨਹੀਂ ਨਹੀਂ, ਮੈਂ ਤਾਂ ਹੁਣੇ ਖੋਲਿਆ ਸੀ ਤੇ ਤੁਸੀਂ ਦੱਸੋ ਕੀ ਟੌਪਿਕ ਆ। ਮੈਨੂੰ ਪਤਾ ਲੱਗ ਜਾਂਦਾ ਹੈ ਵੀ ਤੁਸੀਂ ਹੁਣੇ ਹੁਣੇ ਟੀਵੀ ਲਾਇਆ। ਅੱਜ ਟੌਪਿਕ ਇਹ ਹੈ ਵੀ ਜਦੋਂ ਇੰਡੀਆ ਤੋਂ ਜਾਂ ਪੰਜਾਬ ਤੋਂ ਤੁਸੀਂ ਬਾਹਰਲੇ ਮੁਲਕ ਜਾਂਦੇ ਹੋ, ਜਾਂ ਫਿਰ ਜਦੋਂ ਬਾਹਰ ਇੰਨੇ ਸਾਲ ਲਾ ਕੇ ਜਦੋਂ ਤੁਸੀਂ ਵਾਪਸ ਇੰਡੀਆ ਜਾਂ ਪੰਜਾਬ ਆਉਂਦੇ ਹੋ, ਤਾਂ ਤੁਸੀਂ ਕੀ ਚੀਜ਼ਾਂ ਮਿਸ ਕਰਦੇ ਹੋ? ਨਹੀਂ, ਅਮਰੀਕਾ ਦੀਆਂ ਚੀਜ਼ਾਂ ਮਿਸ ਕਰਦੇ ਕਿ ਇੰਡੀਆ ਦੀਆਂ? ਨਹੀਂ, ਦੋਨਾਂ ਦੀਆਂ। ਹੁਣ ਦੇਖੋ ਨਾ, ਜਦੋਂ ਤੁਸੀਂ ਨਵੇਂ ਨਵੇਂ ਇੰਡੀਆ ਤੋਂ ਗਏ ਹੋ ਬਾਹਰ, ਤਾਂ ਇੰਡੀਆ ਦੀ ਚੀਜ਼ਾਂ ਮਿਸ ਕਰੋਗੇ। ਜਦੋਂ 40-45 ਸਾਲ ਹੋ ਗਏ ਬਾਹਰ ਗਿਆ ਨੂੰ, ਫਿਰ ਤੁਸੀਂ ਜਦੋਂ ਵਾਪਸ ਇੰਡੀਆ ਆਓਗੇ ਫਿਰ ਉਹਦੇ ਦੀਆਂ ਚੀਜ਼ਾਂ ਮਿਸ ਕਰੋਗੇ, ਹੈ ਨਾ? ਹਾਂ, ਇੱਥੇ ਅਮਰੀਕਾ ਜਦੋਂ ਆਏ ਤਾਂ ਪਹਿਲਾਂ ਤਾਂ ਮੈਂ ਕਈ ਮਹੀਨੇ ਤੱਕ ਕਾਰਾਂ ਦੀਆਂ, ਜਿਹੜੇ ਮੇਰੇ ਦਰਵਾਜ਼ੇ ਦੇ ਅੱਗੋਂ ਕਾਰਾਂ ਲੰਘਦੀਆਂ ਸੀ, ਉਹਨਾਂ ਦੀਆਂ ਕੰਪਨੀਆਂ ਮੈਂ ਦੇਖਦਾ ਰਿਹਾ ਵੀ ਇੰਨੀਆਂ ਕੰਪਨੀਆਂ ਤੇ ਡਿਫਰੈਂਟ, ਹਰੇਕ ਬੰਦੇ ਕੋਲੇ ਕਾਰ। ਹਾਂਜੀ ਹਾਂਜੀ, ਉੱਥੇ ਐਡਵਾਂਸਡ ਆ ਚੀਜ਼ਾਂ, ਹੈ ਨਾ? ਹਾਂ, 2-3 ਮਹੀਨੇ ਬਾਅਦ ਮਤਲਬ ਫਿਰ ਉਹ ਕਰੇਜ ਖਤਮ ਹੋ ਗਿਆ ਤੇ ਫਿਰ ਮੈਂ ਬੈਠੇ ਟਰੱਕ ਤੇ ਸਾਰਾ ਕ੍ਰੋਸ ਕੀਤਾ USA, ਸ਼ਰਲਟ ਤੋਂ ਲੈ ਕੇ ਇੱਕ ਅਮਰੀਕਾ ਦੇ ਇੱਕ ਕਿਨਾਰੇ ਤੋਂ ਲੈ ਕੇ ਦੂਜੇ ਕਿਨਾਰੇ ਤੱਕ ਫ੍ਰੀ ਟਰੱਕ ਤੇ ਸਫ਼ਰ ਕੀਤਾ। ਓਕੇ, ਇੱਕ ਕੰਮ ਕਰਨਾ ਤੁਸੀਂ, ਇੱਕ ਕੰਮ ਕਰ ਸਕਦੇ ਤੁਸੀਂ, ਹੋਲਡ ਤੇ ਰਹਿਣਾ ਆ, ਮੇਰਾ ਸਮਾਂ ਹੋ ਗਿਆ ਜੀ, ਇੱਕ ਨਿੱਕੀ ਜੀ ਪਿਆਰੀ ਜੀ ਬ੍ਰੇਕ ਲੈਣ ਦਾ, ਤੁਹਾਡੇ ਨਾਲ ਫੇਰ ਆ ਕੇ ਗੱਲ ਕਰਦੇ ਆ ਜੀ। ਓਕੇ ਓਕੇ, ਨੋ ਪ੍ਰੋਬਲਮ। ਸਵਾਗਤ ਹੈ ਜੀ ਤੁਹਾਡਾ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਪਹਿਲਾਂ ਢੇਰ ਸਾਰੀਆਂ ਗੱਲਾਂ ਚੱਲਦੀਆਂ ਸੀਗੀਆਂ ਜੀ ਸਾਡੇ ਨਾਲ। ਯੁਵਰਾਜ ਜੀ ਜਿਹੜੇ ਉਹ ਪੈਚ ਹੋਏ ਹੋਏ ਸੀਗੇ ਜੀ, ਉਹਨਾਂ ਦੀ ਕਾਲ ਸਾਨੂੰ ਥੋੜ੍ਹੀ ਦੇਰ ਲਈ ਹੋਲਡ 'ਤੇ ਰੱਖਣੀ ਪਈ ਕਿਉਂਕਿ ਬ੍ਰੇਕ ਦਾ ਸਮਾਂ ਹੋ ਗਿਆ ਸੀਗਾ ਜੀ। ਆਓ ਫਿਰ ਤੋਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਉਹ ਕੀ ਚੀਜ਼ਾਂ ਮਿਸ ਕਰਦੇ ਸੀਗੇ ਜਦੋਂ ਇੰਡੀਆ ਤੋਂ ਗਏ ਸੀਗੇ ਬਾਹਰ। ਹੈਲੋ, ਹੈਲੋ, ਯੁਵਰਾਜ ਗਿੱਲ ਮੇਰਾ ਨਾਮ ਪੂਰਾ, ਮੈਂ ਪ੍ਰੈਸ ਰਿਪੋਰਟ ਸੀ ਅਬੋਹਰ ਮਲੋਟ ਦੇ ਬਠਿੰਡਾ 'ਚ। ਹਾਂਜੀ, ਯਾਦਾਂ ਇੰਨੀਆਂ ਖਤਰਨਾਕ ਅਤੇ ਇੰਨੀਆਂ ਡੂੰਘੀਆਂ, ਉਹਨਾਂ 'ਤੇ ਦੋ ਕਿਤਾਬਾਂ ਲਿਖੀਆਂ ਜਾ ਸਕਦੀਆਂ। ਇੱਕ ਤਾਂ ਮੈਂ ਕਿਤਾਬ ਲਿਖ ਰਿਹਾ ਪੁਲਿਸਨਾਮਾ, ਪੁਲਿਸਾਂ ਦੇ ਖਿਲਾਫ ਜੋ ਐਕਸ਼ਨ ਮੈਂ ਕਰਵਾਏ ਜਾਂ ਕੀਤੇ ਜਾਂ ਪੰਗੇ ਲਏ, ਤੇ ਦੂਜਾ ਲੀਡਰਾਂ ਨਾਲ ਜਾਂ ਜੋ ਲੋਕਾਂ ਦੇ, ਦੋ ਕਿਤਾਬਾਂ ਲਿਖ ਰਿਹਾ ਮੈਂ। ਓਕੇ ਓਕੇ, ਜੀ ਮੈਂ ਹਾਂਜੀ, ਤੇ ਜਿਹੜੇ ਇੱਥੋਂ ਦੇ ਹੁਣ, ਮੈਨੂੰ ਤਾਂ ਅੱਗੇ ਤਾਂ ਨਹੀਂ ਡਰ ਲੱਗਿਆ ਸੀ, ਜਿਹੜੇ ਹੁਣ ਕੱਲ ਪਰਸੋਂ ਦੋ ਪੱਤਰਕਾਰਾਂ ਨੂੰ ਇੱਕ ਪੱਤਰਕਾਰ ਨੇ ਗੋਲੀ ਮਾਰਤੀ ਤੇ ਲਾਈਵ, ਤੇ ਉਹਦੇ ਨਾਲ ਇੰਨਾ ਡਰ ਲੱਗਦਾ ਵੀ ਲੋਕ ਇੱਥੋਂ ਦੇ ਗਨ ਮਤਲਬ ਕੰਟਰੋਲ ਹੈ ਨਹੀਂ ਗਾ, ਤੇ ਹਥਿਆਰ ਖੁੱਲ੍ਹੇ ਆ, ਸਸਤੇ ਆ, ਤੇ ਉਹਦੇ ਨਾਲ ਬਹੁਤ ਜ਼ਿਆਦਾ ਕ੍ਰਾਈਮ ਇੱਥੇ ਹੀ ਵੱਧ ਗਿਆ। ਓਕੇ ਓਕੇ ਓਕੇ, ਹਾਂ ਜੇ ਉੱਥੇ ਤਾਂ ਮਤਲਬ ਜੀ ਕਰਦਾ ਵੀ ਉੱਥੇ ਜਾਈਏ ਤਾਂ ਉੱਥੋਂ ਖਤਰਾ, ਅਤੇ ਇੱਥੇ ਰਹੀਏ ਤਾਂ ਇੱਥੋਂ ਖਤਰਾ। ਹੁਣ ਤੁਸੀਂ ਮੈਨੂੰ ਦੱਸੋ ਵੀ ਕਿੱਥੇ ਰਹੀਏ? ਦੇਖੋ ਜੀ, ਹਰ ਜਿਹੜੀ ਚੀਜ਼ ਆ ਉਹਦੇ ਪੋਜ਼ਿਟਿਵ ਨੈਗੇਟਿਵ ਹੁੰਦੇ ਨੇ, ਹੈ ਨਾ? ਤੇ ਆਪਾਂ ਕੋਸ਼ਿਸ਼ ਇਹੀ ਕਰਨੀ ਹੈ ਵੀ ਜਿਹੜੇ ਮੁਲਕ 'ਚ ਵੀ ਰਹੀਏ, ਭਾਵੇਂ ਇੰਡੀਆ ਰਹੀਏ ਭਾਵੇਂ ਬਾਹਰ ਰਹੀਏ, ਆਪਾਂ ਉਹਦੇ ਸਿਸਟਮ ਨੂੰ ਅਪਣਾਉਣਾ, ਪਰ ਸਿਰਫ ਪੋਜ਼ਿਟਿਵ ਵਾਲੇ ਨਹੀਂ, ਕਿਉਂਕਿ ਨੈਗੇਟਿਵ ਚੀਜ਼ਾਂ ਜਦ ਤੱਕ ਰਹਿਣਗੀਆਂ ਵਿੱਚ ਉਹ ਖਰਾਬ ਹੀ ਕਰਨਗੀਆਂ, ਹੈ ਨਾ? ਉਹ ਤਾਂ ਮਿੱਠੀ ਜੇਲ੍ਹ ਹੈ ਇੱਥੇ, ਵੈਸੇ ਵਧੀਆ ਸਾਰੀਆਂ ਸਹੂਲਤਾਂ, ਸੜਕਾਂ, ਟ੍ਰੈਫਿਕ, ਸੋਸ਼ਲ ਸਿਕਿਉਰਿਟੀ, ਇਲਾਜ, ਪੁਲਿਸ, ਹਾਂਜੀ, ਸਿਸਟਮ ਫਾਰਵਰਡ ਹੈ ਥੋੜ੍ਹਾ ਜ਼ਿਆਦਾ। ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ 200 ਸਾਲ ਪਿੱਛੇ ਆ ਆਪਣਾ ਪੰਜਾਬ ਇੱਥੋਂ ਨਾਲ। ਹੌਲੀ ਹੌਲੀ ਸਾਰੀ ਐਡਵਾਂਸਮੈਂਟ ਹੋ ਰਹੀ ਹੈ ਜੀ, ਸਾਰੀ ਜਿਹੜੀ ਡਿਵੈਲਪਮੈਂਟ ਹੈ ਉਹ ਹੋ ਰਹੀ ਹੈ। ਤੁਸੀਂ ਹੋਰ ਕੁਝ ਸਾਲਾਂ ਨੂੰ ਜਦੋਂ ਵਾਪਸ ਆਓਗੇ ਤਾਂ ਦੇਖੋਗੇ ਵੀ ਜਿਹੜਾ ਸਾਡਾ ਪੰਜਾਬ ਹੈ, ਜਿਹੜਾ ਸਾਡਾ ਇੰਡੀਆ ਆ, ਤਰੱਕੀਆਂ ਕਰ ਚੁੱਕਿਆ ਆ। ਹਾਂ ਨਹੀਂ, ਬਠਿੰਡਾ ਦੇ ਲੰਬੀ ਮੁਕਤਸਰ ਜਿਹਾ ਹੋ ਰਹੀ, ਜਿੱਥੇ ਬਾਲ ਸਾਹਿਬ ਦਾ ਇਲਾਕਾ, ਮੈਂ ਵੀ ਉੱਥੋਂ ਦਾ ਹੀ ਹਾਂ, ਤੇ ਮੈਨੂੰ ਤਾਂ ਖੁਸ਼ੀ ਆ। ਓਕੇ, ਠੀਕ ਹੈ ਜੀ ਜੀ, ਬਹੁਤ ਬਹੁਤ ਵਧੀਆ ਲੱਗਾ, ਤੁਸੀਂ ਇੰਨੀਆਂ ਵਧੀਆ ਚੀਜ਼ਾਂ ਸਾਨੂੰ ਦੱਸੀਆਂ ਵੀ ਪੰਜਾਬ 'ਚ ਇਹ ਚੀਜ਼ ਤੁਸੀਂ ਮਿਸ ਕਰਦੇ ਹੋ ਅਤੇ ਬਾਹਰ ਦੇ ਜਦੋਂ ਚੀਜ਼ਾਂ ਜਦੋਂ ਇੱਥੇ ਆਉਂਦੇ ਤਾਂ ਉਹ ਚੀਜ਼ ਮਿਸ ਕਰਦੇ ਹੋ। ਹੁਣ ਅਗਲੇ ਕਾਲਰ ਨੂੰ ਪੁੱਛਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ? ਮੈਂ ਗੁਰਵਿੰਦਰ ਸਿੰਘ ਵਿਰਕ ਬੋਲਦਾ ਜੀ। ਓਕੇ ਜੀ, ਕਿੱਥੋਂ?
ਸੈਕਰਾਮੈਂਟੋ ਤੋਂ ਜੀ, ਕੈਲੀਫੋਰਨੀਆ। ਕੈਲੀਫੋਰਨੀਆ ਤੋਂ ਤੇ ਕਿੰਨੇ ਸਾਲ ਹੋਏ ਗਿਆ ਨੂੰ? ਹਾਂਜੀ 3 ਸਾਲ ਹੋ ਗਏ ਜੀ। ਕਿੰਨੇ ਸਾਲ? 3 ਸਾਲ ਜੀ। ਓਕੇ ਓਕੇ ਓਕੇ, ਹਾਲੇ ਮੈਂ ਥੋੜਾ ਸਮਾਂ ਹੋਇਆ ਆ ਤੇ ਇੰਡੀਆ ਮਿਸ ਕਰਦੇ ਹੋਣੇ ਤੁਸੀਂ? ਹਾਂਜੀ ਬਹੁਤ ਜ਼ਿਆਦਾ ਜੀ। ਕੀ ਚੀਜ਼ਾਂ ਮਿਸ ਕਰਦੇ ਹੋ ਤੁਸੀਂ? ਮਾੜਾ ਜਿਹਾ ਉੱਚਾ ਬੋਲੋ ਪਲੀਜ਼। ਕੀ ਮਿਸ ਕਰਦੇ ਹੋ? ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਕਿ ਤੁਸੀਂ ਕੀ ਮਿਸ ਕਰਦੇ ਹੋ ਜਦੋਂ ਇੰਡੀਆ ਸੀਗੇ, ਜਦੋਂ ਹੁਣ ਬਾਹਰ ਗਏ ਹੋ? ਫਿਲਹਾਲ ਜੇ ਤਾਂ ਆਪਣੀ ਫੈਮਿਲੀ ਨੂੰ ਮਿਸ ਕਰਦੇ ਆ ਜੀ। ਪਹਿਲੀਆਂ ਨੂੰ ਮਿਸ ਕਰਦੇ ਹੋ? ਹੋਰ ਫੈਮਿਲੀ ਜੀ, ਫੈਮਿਲੀ ਨੂੰ, ਮਮ ਡੈਡ ਬ੍ਰਦਰ। ਫੈਮਿਲੀ ਮੈਂ ਸੋਚਿਆ ਪਹਿਲੀਆਂ ਨੂੰ ਮਿਸ ਕਰਦੇ, ਤੁਸੀਂ ਫੈਮਿਲੀਆਂ ਨੂੰ ਵੀ ਮਿਸ ਕਰ। ਕੋਈ ਟੈਕਨੀਕਲ ਪ੍ਰੋਬਲਮ ਹੈ, ਮੈਨੂੰ ਥੋੜੀ ਬਾਰ ਬਹੁਤ ਹੌਲੀ ਆ ਰਹੀ ਸੀਗੀ ਤੇ ਮੈਂ ਤਾਂ ਹੀ ਸੋਚ ਲਿਆ। ਫੈਮਿਲੀ ਮਿਸ ਕਰ ਦੋ? ਹਾਂਜੀ ਓਬਵੀਅਸਲੀ, ਮਮ ਡੈਡ, ਆਪਣੀ ਫੈਮਿਲੀ, ਆਪਣੇ ਰਿਲੇਟਿਵਸ, ਆਪਣੇ ਫਰੈਂਡਸ ਨੂੰ ਬਹੁਤ ਮਿਸ ਕਰਦਾ ਬੰਦਾ ਜੇ ਸ਼ੁਰੂ ਚ ਜਾਂਦਾ ਉੱਥੇ, ਹਨਾ? ਹਾਂਜੀ ਹਾਂਜੀ, ਮੈਂ ਫਸਟ ਟਾਈਮ ਪ੍ਰੋਗਰਾਮ ਥੋੜਾ ਦੇਖ ਰਿਹਾ ਸੀ ਕਿਉਂਕਿ ਅੱਜ ਮੈਂ ਫ੍ਰੀ ਸੀ। ਓਕੇ, ਤਾਂ ਕਰਕੇ ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੇ ਆ, ਮੇਰਾ ਨੰਬਰ ਵੀ ਮਿਲਦਾ ਹੈ ਨਹੀਂ। ਓਕੇ, ਤੇ ਹੁਣ ਤੁਸੀਂ ਇਸ ਟਾਈਮ ਤੇ ਨਾ ਥੋੜਾ ਜਿਹਾ ਸਮਾਂ ਕੱਢ ਲਿਆ ਕਰੋ ਮੈਨੂੰ ਕਾਲ ਕਰਨ ਦੇ ਲਈ। ਠੀਕ ਹੈ ਜੀ, ਵੈਸੇ ਉਦਾਂ ਤਾਂ ਅਸੀਂ ਬਿਜ਼ੀ, 2-3 ਦਿਨ ਬਾਅਦ ਨਿਊਯਾਰਕ ਹੀ ਆਈਦਾ, ਇੱਕ ਟਰੱਕ ਡਰਾਈਵ ਕਰੀਦਾ ਨਾ, ਟਰੱਕ ਲੈ ਕੇ ਆਈਦਾ ਜੀ ਨਿਊਯਾਰਕ ਹੀ। ਓਕੇ ਹਾਂਜੀ ਹਾਂਜੀ, ਜਦੋਂ ਫ੍ਰੀ ਹੋਵਾਂਗੇ ਜੀ ਜ਼ਰੂਰ। ਠੀਕ ਹੈ ਜੀ, ਹੁਣ ਇਹਨਾਂ ਨੇ ਮੈਨੂੰ ਪ੍ਰੋਮਿਸ ਕਰਤਾ ਕਿ ਮੈਨੂੰ ਰੋਜ਼ ਕਾਲ ਕਰਨਗੇ, ਇਸ ਕਰਕੇ ਹੁਣ ਅੱਜ ਤੇ ਇੰਨੀ ਗੱਲ ਹੀ ਕਰ ਪਾਵਾਂਗੇ, ਅਗਲੇ ਕਾਲਾਂ ਨਾਲ ਵੀ ਗੱਲ ਕਰਨੀ ਹੈ ਨਾ, ਉਹਨਾਂ ਨੂੰ ਪੁੱਛਦੇ ਆ ਜੀ। ਹੈਲੋ, ਸਤਿ ਸ਼੍ਰੀ ਅਕਾਲ ਗੁਲਾਬੋ ਜੀ। ਸਤਿ ਸ਼੍ਰੀ ਅਕਾਲ ਜੀ, ਅੱਜ ਤਾਂ ਲਾਲ ਪਰੀ ਲੱਗਦੇ ਆ ਸਾਰੇ, ਮੈਨੂੰ ਇਹੀ ਕਹਿ ਰਹੇ ਸੀ ਕਿ ਕਹਿੰਦੇ ਅੱਜ ਤਾਂ ਪੂਰੀ ਲਾਲ ਪਰੀ ਬੜੀ ਹੋਈ ਆ, ਤੁਸੀਂ ਵੀ ਕਹਿ ਤਾ ਬਹੁਤ ਸੋਹਣੇ ਲੱਗਦੇ ਆ। ਥੈਂਕ ਯੂ ਸੋ ਮਚ ਜੀ। ਹੋਰ ਕੀ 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 ਕਹਿਣਾ ਚਾਹੋਗੇ ਤੁਸੀਂ? ਤੁਸੀਂ ਵੀ ਪੰਜਾਬ ਨੂੰ ਮਿਸ ਕਰਦੇ ਹੋ? ਨਹੀਂ ਹੁਣ ਨਹੀਂ ਮੈਂ ਕਰਦੀ, ਹੁਣ ਮੈਨੂੰ ਇੱਥੇ 35 ਸਾਲ ਹੋ ਗਏ ਆਈ ਨੂੰ, ਹੁਣ ਮੈਂ ਜਮ ਬਿਲਕੁਲ ਨਹੀਂ ਕਰਦੀ। ਅੱਛਾ, ਤੇ ਹੁਣ ਤਾਂ 35 ਸਾਲ ਹੋ ਗਏ ਹਨਾ, ਤੇ ਜਦੋਂ ਉੱਥੋਂ ਆਉਂਦੇ ਹੋ ਵਾਪਸ ਪੰਜਾਬ, ਉਦੋਂ ਉੱਥੇ ਦਾ ਕੀ ਮਿਸ ਕਰਦੇ ਹੋ? ਨਹੀਂ ਹੁਣ ਮੈਂ ਪੰਜਾਬ ਬੜਾ ਆਉਂਦੀ ਨਹੀਂ, ਮੈਨੂੰ 12 ਸਾਲ ਹੋ ਗਏ ਆਈ ਨੂੰ ਆਲਰੇਡੀ। ਇੱਥੇ ਵੀ ਨਹੀਂ ਆਉਂਦੇ ਤੁਸੀਂ? ਨਹੀਂ ਹੁਣ ਇੱਥੇ ਜਸਟ ਹੋ ਗਏ ਬਸ। ਪੱਕੇ ਹੋ ਗਏ ਉੱਥੇ ਜਾ ਕੇ ਤੁਸੀਂ? ਤਾਂ ਉੱਥੇ ਦੇ ਹੀ ਹੋ ਗਏ ਹੁਣ। ਹਾਂਜੀ, ਕਿਉਂ ਹੁਣ ਸਾਰੀ ਫੈਮਿਲੀ ਇੱਥੇ ਆ, ਹੁਣ ਲੋੜ ਨਹੀਂ ਪੈਂਦੀ ਆ। ਹਾਂ ਜੇ ਕੋਈ ਫੈਮਿਲੀ ਹੋਵੇ ਫਿਰ ਤਾਂ ਪਾਉਂਦੇ ਆ। ਹਾਂ ਫਿਰ ਹੁੰਦਾ ਹੈ ਜਦੋਂ ਫੈਮਿਲੀ ਉੱਥੇ ਹੋਵੇ ਵੀ ਫੈਮਿਲੀ ਨੂੰ ਮਿਲ ਕੇ ਆਈਏ, ਫਿਰ ਬੰਦਾ ਫਰਕ ਵੇਖਦਾ ਆ ਉੱਥੇ ਦਾ ਕੀ ਫਰਕ ਸੀਗਾ, ਇੱਥੇ ਦਾ ਕੀ ਫਰਕ ਸੀਗਾ, ਹਨਾ? ਹਾਂਜੀ, ਫੈਮਿਲੀ ਇੱਥੇ 9-10 ਸਾਲ ਹੋ ਗਏ ਇੱਥੇ ਆਏ ਨੂੰ, ਬਸ ਛੁੱਟ ਗਿਆ ਇੰਡੀਆ। ਹੁਣ ਤਾਂ ਮਤਲਬ ਬਿੱਲੀ ਹੋ ਕੇ ਬਹਿ ਗਏ ਹੋ ਤੁਸੀਂ ਉੱਥੇ ਵੀ, ਚਲੋ ਕੋਈ ਨਹੀਂ ਆਪਣਾ ਹੀ ਆ ਹੁਣ। ਨਹੀਂ ਹੁਣ ਜਦ ਕਰਦਾ ਹੁੰਦਾ ਤੁਹਾਨੂੰ ਮਿਲ ਲਾਉਣਾ ਕਦੇ। ਸਾਡੇ ਨਾਲ ਗੱਲਾਂ ਕਰ ਲਿਆ ਕਰੋ, ਅਸੀਂ ਬਿਲਕੁਲ ਨਹੀਂ ਮਿਸ ਕਰਨ ਦੇਣਾ ਕਿਸੇ ਚੀਜ਼ ਨੂੰ। ਨਹੀਂ ਸਹੀ ਗੱਲ ਆ, ਸੱਚੀ ਮੈਂ ਬਹੁਤ ਵਾਰੀ ਸੋਚ ਜਾਂਦੀ ਵੀ ਤੁਹਾਡੇ ਸਾਰਿਆਂ ਨੂੰ ਮਿਲ ਕੇ ਜਾਣਾ ਇੱਕ ਵਾਰੀ ਆ ਕੇ। ਜ਼ਰੂਰ ਜ਼ਰੂਰ, ਮੋਸਟ ਵੈਲਕਮ ਜੀ, ਜਦੋਂ ਵੀ ਤੁਸੀਂ ਇੰਡੀਆ ਆਉਣਾ ਆ ਸਾਨੂੰ ਮਿਲ ਕੇ ਜ਼ਰੂਰ ਜਾਣਾ ਆ। ਜਾਂ ਤੁਸੀਂ ਆ ਜਾਓ ਜਾਂ ਅਸੀਂ ਆ ਜਾਵਾਂਗੇ, ਤੁਸੀਂ ਆ ਜਾਓ, ਵਧੀਆ ਵਾ। ਬਿਲਕੁਲ ਜੀ, ਅਸੀਂ ਵੀ ਬਹੁਤ ਜਲਦ ਪਹੁੰਚ ਜਾਵਾਂਗੇ ਜੀ ਉੱਥੇ। ਥੈਂਕ ਯੂ ਸੋ ਮਚ ਜੀ ਸਾਨੂੰ ਇੰਨਾ ਪਿਆਰ ਦੇਣ ਦੇ ਲਈ, ਤੇ ਹੁਣ ਅਗਲੇ ਕਾਲਰ ਨੂੰ ਪੁੱਛਦੇ ਹਾਂ ਵੀ ਉਹ ਜਦੋਂ ਬਾਹਰ ਜਾਂਦੇ ਤਾਂ ਕੀ ਮਿਸ ਕਰਦੇ ਨੇ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਸਨੀ ਕੈਲੀਫੋਰਨੀਆ ਤੋਂ ਬੋਲਦਾ ਹਾਂ। ਓਕੇ ਜੀ, ਤੇ ਪੰਜਾਬ 'ਚ ਕਿੱਥੇ ਰਹਿੰਦੇ ਸੀਗੇ? ਪੰਜਾਬ ਜਲੰਧਰ ਜ਼ਿਲ੍ਹੇ 'ਚ ਬੈਲਗਾ ਪਿੰਡ ਆ, ਜਿੱਥੇ ਗੁਰੂ ਅਰਜਨ ਦੇਵ ਜੀ ਦੀ ਪੈਰ ਸ਼ੋਅ ਆ, ਉਸ ਪਿੰਡ ਦਾ ਮੈਂ। ਓਕੇ ਓਕੇ ਜੀ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਗਿਆ ਨੂੰ? ਮੈਂ ਹਰੇਕ ਸਾਲ ਜਾਂਦਾ ਜੀ। ਹਰੇਕ ਸਾਲ ਵਾਪਸ ਆਉਂਦੇ ਹੋ, ਤੇ ਫਿਰ ਬਾਹਰ ਜਦੋਂ ਬਾਹਰੋਂ ਆਉਂਦੇ ਹੋ ਤੁਸੀਂ, ਤੇ ਤੁਹਾਨੂੰ ਲੱਗਦਾ ਹੈ ਵੀ ਕੁਛ ਇੱਥੇ ਆ ਕੇ ਤੁਸੀਂ ਮਿਸ ਕਰਦੇ ਹੋ ਬਾਹਰ ਦਾ ਕੁਛ? ਨਹੀਂ, ਬਾਹਰ ਦਾ ਤਾਂ ਕੁਛ ਨਹੀਂ ਮਿਸ ਕਰਦੇ, ਪੰਜਾਬ ਦਾ ਬਹੁਤ ਮਿਸ, ਪਿੰਡ ਦਾ ਬਹੁਤ ਮਿਸ ਕਰਦੇ ਆ। ਅੱਛਾ, ਮਿਸ ਕਰਦੇ ਹੋ, ਤੇ ਜਦੋਂ ਵਾਪਸ ਤੁਸੀਂ ਪੰਜਾਬ ਤੋਂ ਇੰਡੀਆ ਉੱਥੋਂ ਬਾਹਰ ਜਾਂਦੇ ਹੋ ਤੇ ਫਿਰ ਕੀ ਮਿਸ ਕਰਦੇ ਹੋ? ਜਾਂ ਮੁੜ ਕੇ ਸਭ ਕੁਝ ਖਾਣਾ ਖਾਣਾ ਪੀਣਾ ਫਿਰਨਾ ਤੁਰਨਾ, ਮੇਰੇ ਅਸੀਂ 5-6 ਫਰੈਂਡ ਆ, ਇਕੱਠੇ ਹੋ ਕੇ ਜਾਂਦੇ ਹੁੰਦੇ ਆ। ਅੱਛਾ ਅੱਛਾ ਅੱਛਾ, ਤੇ ਉਹ ਚੀਜ਼ਾਂ ਮਿਸ ਕਰਦੇ ਹੋ? ਬਿਲਕੁਲ ਜੀ, ਉਹ ਮਿਸ ਕਰਦੇ ਆ, ਤੇ ਜਾ ਕੇ ਟੂਰਨਾਮੈਂਟ ਕਰਾਈਦਾ, ਸਭ ਕੁਝ ਕਰੀਦਾ ਆ। ਓਕੇ ਓਕੇ, ਤੇ ਤੇ ਇਦਾਂ ਪਿੰਡ ਬਹੁਤ ਮਿਸ, ਪਿੰਡ ਬਹੁਤ ਜ਼ਿਆਦਾ ਮਿਸ, ਆਪਣੇ ਪਿੰਡ, ਆਪਣਾ ਦੋਸਤ, ਆਪਣਾ ਜਿਹੜਾ ਉੱਥੇ ਦਾ ਕਲਚਰ, ਐਨਵਾਇਰਨਮੈਂਟ ਆ, ਉਹ ਸਭ ਤੁਸੀਂ ਮਿਸ ਕਰਦੇ ਹੋ। ਕੋਈ ਗੱਲ ਨਹੀਂ ਜੀ, ਛੇਤੀ ਛੇਤੀ ਗੇੜਾ ਮਾਰ ਲਓ, ਕੋਈ ਚੱਕਰ ਨਹੀਂ, ਹੈ ਨਾ? ਹੁਣ ਹਰੇਕ ਸਾਲ
ਹਰੇਕ ਸਾਲ ਤਾਂ ਚਾਹੀਦਾ ਹੀ ਨਹੀਂ ਹਰੇਕ ਸਾਲ ਚਾਹੀਦਾ ਆ ਬਿਲਕੁਲ ਜੀ ਬਿਲਕੁਲ ਮੋਸਟ ਵੈਲਕਮ ਹੈ ਜੀ ਤੁਹਾਡਾ ਇੰਡੀਆ ਦੇ ਵਿੱਚ ਜਦੋਂ ਵੀ ਆਓ ਤੇ ਪੂਰੀ ਤਰ੍ਹਾਂ ਇੰਜੋਏ ਕਰਕੇ ਜਾਓ ਜੀ ਥੈਂਕ ਯੂ ਸੋ ਮਚ ਜੀ ਅਗਲੇ ਕਾਲਰ ਦੀ ਵਾਰੀ ਹੈ ਜੀ ਇਹ ਦੱਸਣ ਦੀ ਵੀ ਉਹ ਕੀ ਕੀ ਚੀਜ਼ਾਂ ਮਿਸ ਕਰਦੇ ਨੇ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰ ਵੋਟੀ ਅੱਜ ਮੈਨੂੰ ਮੈਨੂੰ ਤੁਸੀਂ ਲੇਟ ਫੋਨ ਕੀਤਾ ਨਾ ਮੈਂ ਤੁਹਾਡੇ ਨਾਲ ਸ਼ਾਰਟਕਟ ਚ ਗੱਲ ਕਰਨੀ ਹੈ ਮੈਨੂੰ ਫਟਾਫਟ ਦੱਸੋ ਨਹੀਂ ਮੈਂ ਕੀ ਦੱਸਣਾ ਮੇਰੀ ਵੀਰ ਵੋਟੀ ਮੈਂ ਤੇ ਆਖਿਆ ਵੀ ਮੇਰੀਆਂ ਭੈਣਾਂ ਕੋਈ ਨਹੀਂ ਅੱਜ ਫੋਨ ਕੱਟ ਦੋ ਫੋਨ ਬੰਦ ਕਰ ਦੋ ਟਾਈਮ ਹੋ ਗਿਆ ਜੀ ਫੇਰ ਮੈਨੂੰ ਪਤਾ ਤੁਸੀਂ ਸਾਰਾ ਕੁਝ ਹੀ ਮਿਸ ਕਰਦੇ ਹੋਣੇ ਹੋ ਪੰਜਾਬ ਦਾ ਹਨਾ ਮੈਂ ਤੈਨੂੰ ਜ਼ਿਆਦਾ ਕਰਦੀ ਹਾਂ ਮੈਂ ਤੈਨੂੰ ਆਣ ਕੇ ਮਿਲਾਂਗੀ ਮੈਨੂੰ ਪੱਕਾ ਤੁਸੀਂ ਆ ਕੇ ਮਿਲਣਾ ਆ ਠੀਕ ਹੈ ਗੁਲਾਬੋ ਸਾਰਾ ਅਮਰੀਕਾ ਵਾਲਾ ਸਿਸਟਮ ਬਣ ਗਿਆ ਵਾ ਮੈਕਡਾਨੋ ਵੀ ਖੁੱਲਿਆ ਸਰਹੰਦ ਦੇ ਵਿੱਚ ਸਾਡਾ ਪਿੰਡ ਆ ਹਾਂਜੀ ਹਾਂਜੀ ਹੁਣ ਹੁਣ ਬਹੁਤ ਡਿਵੈਲਪਮੈਂਟ ਹੋ ਗਈ ਆ ਤੇ ਕੋਈ ਚੱਕਰ ਨਹੀਂ ਮਾਲ ਵੀ ਬਣ ਗਈ ਦੇਖੋ ਤੂੰ ਮੰਨੇਗੀ ਸਾਡੇ ਖੇਤ ਹਾਂਜੀ ਮਾਲ ਬਣੀ ਹੈ ਠੀਕ ਹੈ ਇੰਡੀਆ ਦੀ ਯਾਦ ਜਿਹੜੀ ਹੈਗੀ ਆ ਜਿਹੜੀ ਸਾਰੀਆਂ ਯਾਦਾਂ ਨੇ ਆਪਣੀਆਂ ਤਾਜ਼ੀਆਂ ਕਾਲੀਆਂ ਨੇ ਜੋ ਜੋ ਮਿਸ ਕਰਦੇ ਸੀਗੇ ਸਾਰਾ ਮੈਂ ਪੁੱਛ ਲਿਆ ਤੇ ਬਾਹਰੋਂ ਆ ਕੇ ਕੀ ਮਿਸ ਕਰਦੇ ਹੋ ਵੀ ਮੈਂ ਸਾਰਾ ਪੁੱਛ ਲਿਆ ਹੁਣ ਵੇਲਾ ਹੋ ਗਿਆ ਜੀ ਜਾਣ ਦਾ ਅਗਲੀ ਵਾਰ ਫੇਰ ਆਵਾਂਗੇ ਜੀ ਨਵੇਂ ਟੌਪਿਕ ਨਵੀਂ ਡਿਸਕਸ਼ਨ ਦੇ ਨਾਲ ਤਦ ਤੱਕ ਲਈ ਸਤਿ ਸ਼੍ਰੀ ਅਕਾਲ